हीरे जया यार नी दिसदा, दिल अंदर किन्ना प्यार नी दिसदा। आशरता रख दी साफ ना कदरा, फीलिंग दिया सिल्वर दिया ना गोल्ड दिया, गल्ला कर दी डायमंड रिंग दिया। असल च जे मैं अज इत्थे तुहाडे कोल बैठा हाँ, ये मेरे बापू जी दी मेहरबानी है, डैडी दी। सिंगर उन्होंने बनना सीगा, घर च गरीबी इन्नी सी उन्होंने टाइम च, तो उन्होंने बन नहीं होया। चंडीगढ़ कोल साडा लांडरा साइड उत्थे प्रोग्राम सीगा, डैडी मेरे अक्सर नाल जांदे आ, तो वह मैनू दसण लगे, कहिंदे दिलशाद आ जिहड़ी सड़क ते जांदे आ मलेरकोट लैणी ते, कहिंदे इह सड़क ते मैं आपदे सिर ते चक के बट्टे पाए हुए आ। अज कहते मैं अपने आप से माण हो रहा भी मेरा पुत असं इन्नी वधिया गड्डी च बैठे चले हैं गाउण। मैं एक कहते सुपना सोचता हुंदा सीगा भी मैं यार भी असानू भी कोई पुछूगा, जिदा कहना असा तेरे नामे लाई सारा जग छड्डिया, फिर जिदन की ये लगी उदन का सब कुछ छड़ता। मैं ना हुण कितें ठीक है जिम वगैरह जाने वो गल वक्री है, पर कोई गेम गुम कुछ नहीं करते, बस इस लाई हुई है म्यूजिक नाल ही, ये जीना ये मर जाना। हो तड़के दे पी जांदे चा वलिए, आ सुख नाले आया ब्याह वलिए, साले दे ब्याह दा बड़ा चा वलिए, आ हुण नूं तां पाया हुंदा गा वलिए, दिन खड़ा करी जांदे आ ओ का तो मेरे साले नी, कदे कदे उठदे आ बिना टाइम तो कीड़े दारू वाले नी। जे मैं अज इत्थे बैठा, जे मैनू अज कोई फोन करदा दिलशाद भाजी थोतों साडी अकैडमी आउंदे ने कुछ भी आ, पर मैं रातां पार्कां च पै पै के भी कट्टियां ने, कई वेले तां ओह भी टाइम आए ने भी एक वेले तां कोई किराया भी नहीं हुंदा सी कोल। हो लफ़ज़ां विच ना होना जाहिर, जो सी कीता प्यार तैनू अज अद बचाले छड गई है तू, आउंदी तेरी याद मैनू अद गायब कीता तू, बेवफा मैनू कहनी है। सत श्री अकाल, तुसीं वेख रहे हो किंग्स मीडिया, मैं संदे रणवीर। जेकर पंजाबी इंडस्ट्री की गल करिए बहुत सारे कलाकार एंट्री करते हैं, पर फेम आ वो कुछ नहीं हासिल होता है। अज तुहानू रूबरू करवावांगे दिलशाद खान दे नाल, जिन्होंने यराने चिट्टा डायमंड रिंग किता नाल इंडस्ट्री विच अपनी वक्री पहचान बनाई है। उन्हां तों उन्हां दी परसनल लाइफ, उन्हां दे स्ट्रगल अते गायकी बारे जाणांगे कि किस तरह उन्हां दी शुरुआत हुई। दिलशाद सब तों पहला किंग्स मीडिया तुहाडा स्वागत। सारिआं नूं जिन्ने भी साडे किंग्स मीडिया पंजाबी चैनल नूं देखण वाले ने, सो सारिआं नूं प्यार भरी सत श्री अकाल जी। मैं दिलशाद, सो सब तों पहला शुक्रगुजार हाँ साडा किंग्स मीडिया चैनल, दिल तों शुक्रगुजार हाँ जिन्हां ने अज सानूं इंटरव्यू लई टाइम दिता। शायद गायकी के सफर बारे बाद शुरुआत करा, किस तरह थोड़ी शुरुआत हुई, मैं चाहूँगा पहले एक गीत हो जाए थोड़ा। जरूर जी। हीरे जया यार नी दिसदा, दिल अंदर किन्ना प्यार नी दिसदा, आशरता रख दी साफ ना कदरा, फीलिंग दिया सिल्वर दिया ना गोल्ड दिया, गल्ला कर दी डायमंड रिंग दिया, सिल्वर दिया ना गोल्ड दिया, गल्ला कर दी डायमंड रिंग दिया। ठीक है जी, बहुत खूब। दिलशाद आवाज़ तो परमात्मा वालों बख्शिश होती है, तो गायकी की शुरुआत किस तरह हुई? मैं भाजी म्यूजिक लाइन की शुरुआत किदा हुई है, मैं 3-4 कु साल का सीगा, तो उदों तो ही मेरे दादा जी वह भी म्यूजिक लाइन च सके, मेरे फादर साहब हुणी गायकी सानू विरासत मिली हैगी है वैसे तो, पर मैं शुरू तो ही ला के मेरा ये चीज़ नू लेके बहुत ज़्यादा इंट्रस्ट सेगा, तो अज तुहाडे सामने आ ते मालक दे रंग ने। बाकी परिवार च भी पहला गाउंदे रहे ने? मेरे दादा जी वह भी म्यूजिक लाइन च ही सके, उदू बाद मेरे फादर साहब हुणी ने वह भी म्यूजिक लाइन च ने। हुण मैं असल च जे मैं अज इत्थे तुहाडे कोल बैठा हाँ, ये मेरे बापू जी दियां मेहरबानियां, डैडी दियां। सिंगर उन्होंने बनना सीगा, घर च गरीबी इन्नी सी उन्होंने टाइम च, तो उन्होंने बन नहीं होया, तो वह हुण मैनूं कहिंदे दिलशाद यार भी मैं तैनू देखदा, मैनूं जदों कहिंदा तू गाउणा ना स्टेज ते, मैनूं इदां लगदा गा भी मैं गा रहा,
ਉਹਨਾਂ ਦਾ ਸੁਪਨਾ ਪੂਰਾ ਕਰਨ ਲਈ ਆ ਜਿੱਥੇ ਬੈਠੇ ਆ। ਅਤੇ ਫਿਰ ਸ਼ੁਰੂਆਤ ਕਿਸ ਤਰ੍ਹਾਂ ਹੋਈ, ਕਿਹੜੇ ਗੀਤ ਨਾਲ ਸ਼ੁਰੂਆਤ ਕੀਤੀ, ਇੰਡਸਟਰੀ 'ਚ ਐਂਟਰੀ ਕੀਤੀ? ਮੈਂ ਭਾਅ ਜੀ ਸਭ ਤੋਂ ਪਹਿਲਾਂ ਮੇਰਾ ਵੱਡਾ ਵੀਰ ਗੁਰਮੀਤ ਮੈਸਮਪੁਰੀ, ਸਾਡਾ ਭਰਾ ਮਿਊਜ਼ਿਕ ਡਾਇਰੈਕਟਰ ਲਵੀ ਐਲਵੀ, ਉਹਨਾਂ ਦੇ ਸਟੂਡੀਓ 'ਚ ਅਸੀਂ ਗਾਣਾ ਕੀਤਾ ਸੀਗਾ ਡਾਇਮੰਡ ਰਿੰਗ। ਸੋ ਬਾਈ ਗੁਰਮੀਤ ਨੇ ਬੜੀ ਸਪੋਰਟ ਕੀਤੀ, ਜਿੰਨੇ ਵੀ ਪਿਆਰ ਕਰਨ ਵਾਲੇ ਨੇ ਸਭ ਨੇ ਹੀ ਬਹੁਤ ਸਪੋਰਟ ਕੀਤੀ ਹੈਗੀ ਆ। ਅਤੇ ਸਭ ਤੋਂ ਪਹਿਲਾਂ ਸਾਡਾ ਗਾਣਾ ਆਇਆ ਸੀਗਾ ਡਾਇਮੰਡ ਰਿੰਗ, ਗੱਲਾਂ ਕਰਦੀ ਡਾਇਮੰਡ ਰਿੰਗ ਦੀਆਂ। ਅਤੇ ਉਦੋਂ ਬਾਅਦ 'ਚ ਡੇ ਬਾਈ ਡੇ ਅੱਗੇ ਅੱਗੇ ਪਿਆਰ ਮਿਲਦਾ ਗਿਆ ਸਭ ਪਿਆਰ ਕਰਨ ਵਾਲਿਆਂ ਦਾ, ਤੋਂ ਅੱਗੇ ਅੱਗੇ ਤੁਹਾਡੇ ਸਾਹਮਣੇ ਹੁਣ ਵੱਧਦਾ ਜਾਂਦਾ ਕੰਮ। ਠੀਕ ਆ, ਡਾਇਮੰਡ ਰਿੰਗ ਨੂੰ ਹੀ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ ਪਹਿਲੇ ਗੀਤ ਨੂੰ, ਉਸ ਤੋਂ ਬਾਅਦ ਕਿੰਨੇ ਗੀਤ ਆ ਚੁੱਕੇ ਨੇ ਹੁਣ ਤੱਕ ਇੰਡਸਟਰੀ ਦੇ ਵਿੱਚ? ਭਾਅ ਜੀ ਡਾਇਮੰਡ ਰਿੰਗ ਸਾਡਾ ਸਭ ਤੋਂ ਪਹਿਲਾਂ ਸੌਂਗ ਸੀ, ਉਸ ਤੋਂ ਬਾਅਦ ਸਾਡਾ ਗਾਣਾ ਆਇਆ ਹਾਰਟ ਟੀਲ, ਉਸ ਤੋਂ ਬਾਅਦ ਗਾਣਾ ਆ ਗਿਆ ਚਿੱਟਾ, ਉਦੋਂ ਬਾਅਦ ਜਰਾਨੇ, ਕਾਫੀ ਗਾਣੇ। ਇਸ ਤੋਂ ਬਾਅਦ ਸਾਡਾ ਪਿੱਛੇ ਜੇ ਗਾਣਾ ਆਇਆ ਸਾਲੇ ਦਾ ਵਿਆਹ, ਕਰਵਾ ਚੌਥ, ਜਾਂ ਮਤਲਬ ਕਿ ਹੁਣ ਤਾਂ ਸਾਰਿਆਂ ਦਾ ਇੱਕ ਮਿਊਜ਼ਿਕ ਲਾਈਨ ਇਹੋ ਜਿਹੀ ਆ, ਇਹਦੇ 'ਚ ਕੋਈ ਬੰਦਾ ਟਿਕਦਾ। ਤੋ ਸਾਨੂੰ ਮਾਲਕ ਨੇ ਬਹੁਤ ਕੁਛ ਦਿੱਤਾ ਹੈਗਾ, ਇਹ ਲਾਈਨ 'ਚ ਅੱਗੇ ਦੀ ਡੇ ਬਾਈ ਡੇ ਵੱਧਦੇ ਜਾਂਦੇ ਹਾਂ। ਅਤੇ ਗਾਣੇ ਦੀ ਸਿਲੈਕਸ਼ਨ ਆ ਚੋਇਸ ਕਿਸ ਤਰ੍ਹਾਂ ਕਰਦੇ ਹੋ? ਰਹੀ ਗੱਲ ਭਾਅ ਜੀ ਗਾਣੇ ਦੀ, ਆ ਤੁਸੀਂ ਬੜਾ ਘੈਂਟ ਸਵਾਲ ਕੀਤਾ। ਮੈਂ ਨਾ ਗਾਣੇ ਦੀ ਕੋਈ ਵੀ ਸਿਲੈਕਸ਼ਨ ਕਰਨੀ ਆ ਜਾਂ ਕੋਈ ਗਾਣੇ ਦੀ ਕੰਪੋਜੀਸ਼ਨ ਕਰਨੀ ਆ, ਮੇਰੀ ਨਾ ਸਿਸਟਰ ਹੈ ਅਰਸ਼ ਖਾਨ, ਅਤੇ ਸਾਡੇ ਕੋਲ ਸਾਨੂੰ ਰੋਜ਼ ਕਾਲਜ ਵਗੈਰਾ ਆਉਂਦੀਆਂ ਸਾਡੇ, ਮੇਰੇ ਫੇਸਬੁੱਕ 'ਤੇ ਇੰਸਟਾਗ੍ਰਾਮ 'ਤੇ ਰੋਜ਼ ਮੈਸੇਜ ਕਰਦੇ ਨੇ ਲੋਕ ਵੀ ਸਰ ਗਾਣਾ, ਫਿਰ ਉਹਨਾਂ ਨੂੰ ਅਸੀਂ ਇਹ ਕਹਿੰਦੇ ਵੀ ਸਾਡੀ ਆਹ ਮੇਲ ਆਈ ਡੀ ਹੈ ਅਤੇ ਗਾਣਾ ਸੈਂਡ ਕਰੋ, ਫਿਰ ਉਹਨਾਂ ਨੂੰ ਸਲੈਕਟ ਮੇਰੇ ਸਿਸਟਰ ਕਰਦੇ ਆ ਵੀ ਆਹ ਗਾਣਾ ਤੁਹਾਡੇ ਲਾਇਕ ਆ ਗਾਉਣ ਦਾ। ਤਾਂ ਗਾਣੇ ਦੀ ਸਿਲੈਕਸ਼ਨ ਮੈਂ ਨਹੀਂ ਕਰਦਾ, ਮੈਂ ਤਾਂ ਇੱਕ ਸਿਰਫ ਗਾਉਣਾ ਹੀ ਆਉਂਦਾ, ਉਹ ਵੀ ਮਾੜਾ ਮੋਟਾ ਜਿਹਾ, ਪਰ ਮੇਨ ਸਭ ਤੋਂ ਵੱਡਾ ਹੱਥ ਮੇਰੀ ਫੈਮਿਲੀ ਦਾ, ਉਹ ਬਹੁਤ ਸਪੋਰਟ ਕਰਦੇ ਆ ਮੈਨੂੰ ਇਹ ਚੀਜ਼ਾਂ ਨੂੰ ਲੈ ਕੇ। ਤਾਂ ਫੈਮਿਲੀ ਦੀ ਸਪੋਰਟ ਰਹੀ ਹੈ ਤੁਹਾਨੂੰ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ, ਵਿਰਾਸਤ 'ਚ ਵੀ ਮਿਲੀ ਹੈ ਗਾਇਕੀ, ਤਾਂ ਪਿਤਾ ਜੀ ਨੇ ਤਾਂ ਗਰੀਬੀ ਨੇ ਬਣਨ ਦੀ ਦਿੱਤਾ ਸੀ ਕਲਾਕਾਰ, ਤੁਸੀਂ ਬਣ ਗਏ ਹੋ, ਤਾਂ ਕਿਸ ਤਰ੍ਹਾਂ ਦਾ ਸਟਰੱਗਲ ਰਿਹਾ, ਤੁਹਾਨੂੰ ਵੀ ਤੰਗੀਆਂ ਤਰੁੱਟੀਆਂ ਆਈਆਂ ਹੋਣੀਆਂ ਨੇ? ਭਾਅ ਜੀ ਮੈਂ ਗੱਲ ਹੁਣ ਤੰਗੀ ਵਾਲੀ ਤੁਹਾਨੂੰ ਦੱਸ ਦੇਵਾਂ। ਅੱਜ ਕੱਲ੍ਹ ਸਾਡੀ ਮੇਰੇ ਫਾਦਰ ਸਾਹਿਬ ਦੇ ਨਾਮ 'ਤੇ ਅਕੈਡਮੀ ਆ, ਸੀਤਲ ਮਿਊਜ਼ਿਕ ਅਕੈਡਮੀ ਬਰਨਾਲੇ ਸ਼ੇਰਪੁਰ 'ਚ, ਅਤੇ ਉੱਥੇ ਸਟੂਡੈਂਟਸ ਵਗੈਰਾ ਸਿੱਖਣ ਆਉਂਦੇ ਨੇ, ਵਧੀਆ ਬਾਈਕ 'ਤੇ ਆਉਂਦੇ ਨੇ, ਵਧੀਆ ਗੱਡੀਆਂ 'ਤੇ ਆਉਂਦੇ ਨੇ, ਸਿੱਖ ਕੇ ਵਾਪਸ ਚਲੇ ਜਾਂਦੇ ਨੇ ਘੰਟੇ ਡੇਢ ਘੰਟੇ ਦੀ ਕਲਾਸ ਲੈ ਕੇ। ਜਦੋਂ ਮੈਂ ਸਿੱਖਦਾ ਸੀ, ਮੈਂ ਇੱਥੇ ਅਸ਼ਮੀਤ ਸਿੰਘ ਮਿਊਜ਼ਿਕ ਅਕੈਡਮੀ ਆ ਉੱਥੇ ਸਿੱਖਦਾ ਰਿਹਾ, ਉਦੋਂ ਬਾਅਦ ਹੈਬੋਵਾਲ, ਮੈਂ ਉਹ ਕਿਹੜੀ ਜਗ੍ਹਾ ਜਿੱਥੇ ਮੈਂ ਨਹੀਂ ਸਿੱਖਿਆ, ਅਤੇ ਮੈਂ ਰਾਤਾਂ ਪਾਰਕਾਂ 'ਚ ਪੈ ਕੇ ਵੀ ਕੱਟੀਆਂ। ਜੇ ਮੈਂ ਅੱਜ ਇੱਥੇ ਬੈਠਾ, ਜੇ ਮੈਨੂੰ ਅੱਜ ਕੋਈ ਫੋਨ ਕਰਦਾ ਦਿਲਸ਼ਾਦ ਭਾਅ ਜੀ ਤੁਹਾਤੋਂ ਸਾਡੀ ਅਕੈਡਮੀ ਆਉਂਦੇ ਨੇ, ਕੁਛ ਵੀ ਆ, ਪਰ ਮੈਂ ਰਾਤਾਂ ਪਾਰਕਾਂ 'ਚ ਪੈ ਕੇ ਵੀ ਕੱਟੀਆਂ ਨੇ। ਕਈ ਵੇਲੇ ਤਾਂ ਉਹ ਵੀ ਟਾਈਮ ਆਏ ਨੇ ਵੀ ਇੱਕ ਵੇਲੇ ਤਾਂ ਕੋਈ ਕਿਰਾਇਆ ਵੀ ਨਹੀਂ ਹੁੰਦਾ ਸੀ ਕੋਲ। ਜਦੋਂ ਇੱਕ ਸਟਰਗਲ ਪੀਰੀਅਡ ਆ ਨਾ, ਉਹ ਬਹੁਤ ਬੰਦੇ ਤੋਂ ਬਹੁਤ ਕੁਛ ਕਰਵਾ ਦਿੰਦਾ। ਤਾਂ ਮਿਹਨਤ ਤਾਂ ਮੈਂ ਮਿਊਜ਼ਿਕ ਲਾਈਨ ਇਹਨੂੰ ਲੈ ਕੇ, ਮਿਊਜ਼ਿਕ ਨੂੰ ਲੈ ਕੇ ਤਾਂ ਮੈਨੂੰ ਬਹੁਤ ਜ਼ਿਆਦਾ ਰੁਝਾਨ ਸੀਗਾ ਇਹਦੇ 'ਚ, ਹੈ ਨਾ, ਬਹੁਤ ਜ਼ਿਆਦਾ ਸੰਘਰਸ਼ ਕੀਤਾ, ਉਹ ਚੀਜ਼ ਉਹ ਟਾਈਮ ਦੇਖੇ ਆ ਜਿਹੜੇ ਕਿਸੇ ਨੂੰ ਰੱਬ ਨਾ ਦਿਖਾਵੇ। ਫਿਰ ਕਦੇ ਟੁੱਟੇ ਨਹੀਂ, ਕਦੇ ਸੋਚਿਆ ਨਹੀਂ ਵੀ ਵਾਪਸ ਮੁੜ ਜਾਈਏ ਜਾਂ ਕਿਸੇ ਹੋਰ ਪਾਸੇ ਚਲੇ ਜਾਈਏ ਜਾਂ ਜੋਬ ਕਰ ਲਈਏ? ਭਾਅ ਜੀ ਇਹ ਵੀ ਗੱਲ ਮੈਂ ਤੁਹਾਨੂੰ ਦੱਸਦਾ, ਮੈਂ ਨਾ ਇੱਕ ਜਿਹੜਾ ਉਹ ਨਹੀਂ ਕਹਿੰਦਾ ਜਿੱਦੀ ਪਰਸਨ ਹੁੰਦਾ, ਮੈਂ ਜੇ ਕਿਸੇ ਚੀਜ਼ ਨੂੰ ਪਾਉਣ ਦੀ ਜਿੱਦ ਕਰ ਲਈ, ਅੱਜ ਤੱਕ ਦਾ ਮੇਰੀ ਲਾਈਫ ਦੇ ਜ਼ਿੰਦਗੀ ਦੇ ਅਸੂਲ ਨੇ, ਨਾ ਮੈਥੋਂ ਕਿਤੇ ਅੱਲਾ ਨੇ ਕੋਈ ਚੀਜ਼ ਲੁਕੋਈ ਆ। ਜੇ ਮੈਂ ਕੋਈ ਚੀਜ਼ ਕਰ ਲੈਣਾ ਵੀ ਅੱਜ ਮੈਂ ਆਹ ਹੀ ਚੀਜ਼ ਕਰਨੀ ਆ, ਤਾਂ ਮੇਰੀ ਉਹ ਹੋ ਕੇ ਰਹੀ ਆ। ਇਹ ਨਹੀਂ ਹੋਇਆ ਵੀ ਮੇਰਾ ਹੋਇਆ ਨਹੀਂ, ਹੁਣ ਮਿਊਜ਼ਿਕ ਲਾਈਨ 'ਚ ਆ, ਸਭ ਕੁਛ ਮੇਰੀ ਇੱਛਾ ਸੀਗੀ ਵੀ ਮੈਨੂੰ ਲੋਕ ਕਹਿਣ ਵੀ ਦਿਲਸ਼ਾਦ ਸਿੰਗਰ, ਹੁਣ ਮੈਂ ਸਾਡੇ ਏਰੀਏ 'ਚ ਦੀ ਕਿਤੋਂ ਦੀ ਨਿਕਲਦਾ ਤਾਂ ਸਭ ਐਂ ਲੋਕ ਐਂ ਕਰਦੇ ਨੇ ਵੀ ਉਹ ਜਾਂਦਾ ਦਿਲਸ਼ਾਦ ਖਾਨ। ਬਸ ਇਹੀ ਕਰਾਉਣਾ ਸੀਗਾ, ਕੋਈ ਮੈਨੂੰ ਇਹ ਨਹੀਂ ਹੈ ਕਿ ਮੈਨੂੰ ਵੱਡੀ ਸ਼ੋਹਰਤ ਚਾਹੀਦੀ ਹੈ, ਕੋਈ ਸ਼ੋਹਰਤ ਨਹੀਂ, ਮੈਂ ਇੱਕ ਆਪਣੀ ਸਕੂਨ ਨੂੰ ਆ ਇਹਨੂੰ ਰੂਹ ਨੂੰ ਸਕੂਨ ਦੇਣ ਲਈ ਗਾਉਣਾ, ਬਸ ਘੈਂਟ ਚੱਲਦਾ ਕੰਮ। ਅਤੇ ਫਿਰ ਜਦੋਂ ਪਿੰਡ ਤੋਂ ਚੰਡੀਗੜ੍ਹ ਵੱਲ ਜਾਂਦੇ ਹਾਂ ਜਾਂ ਚੰਡੀਗੜ੍ਹ ਤੋਂ ਪਿੰਡ ਵੱਲ ਜਾਂਦੇ ਹਾਂ ਜਾਂ ਸ਼ੋਅ 'ਤੇ ਜਾਂਦੇ ਹਾਂ, ਤਾਂ ਕਿਸ ਤਰ੍ਹਾਂ ਦਾ ਫੀਲ ਹੁੰਦਾ ਹੁੰਦਾ, ਕਿਸ ਤਰ੍ਹਾਂ ਦੀਆਂ ਗੱਲਾਂ ਦਿਲ 'ਤੇ ਦਿਮਾਗ 'ਚ ਚੱਲ ਰਹੀਆਂ ਹੁੰਦੀਆਂ ਨੇ? ਜਿੱਦਾਂ ਭਾਅ ਜੀ ਚੰਡੀਗੜ੍ਹ ਇੱਕ ਵਾਰ ਅਸੀਂ ਚੰਡੀਗੜ੍ਹ ਨੂੰ ਜਾ ਰਹੇ ਸੀਗੇ, ਘਰੋਂ ਨਿਕਲੇ ਅਸੀਂ, ਘਰੋਂ ਨਿਕਲ ਕੇ ਅਸੀਂ ਜਦੋਂ ਮਲੇਰਕੋਟਲਾ ਕ੍ਰੋਸ ਕੀਤਾ ਨਾ ਚੰਡੀਗੜ੍ਹ ਕੋਲ, ਸਾਡਾ ਲਾਂਡਰਾਂ ਸਾਈਡ ਉੱਥੇ ਪ੍ਰੋਗਰਾਮ ਸੀਗਾ, ਡੈਡੀ ਮੇਰੇ ਅਕਸਰ ਨਾਲ ਜਾਂਦੇ ਆ, ਅਤੇ ਉਹ ਮੈਨੂੰ ਦੱਸਣ ਲੱਗੇ ਕਹਿੰਦੇ ਦਿਲਸ਼ਾਦ ਆਹ ਜਿਹੜੀ ਸੜਕ 'ਤੇ ਜਾਂਦੇ ਹਾਂ ਮਲੇਰਕੋਟਲੇ ਵਾਲੀ 'ਤੇ, ਕਹਿੰਦੇ ਇਹ ਸੜਕ 'ਤੇ ਮੈਂ ਆਪਦੇ ਸਿਰ 'ਤੇ ਚੱਕ ਕੇ ਵੱਟੇ ਪਾਏ ਹੋਏ ਆ, ਅੱਜ ਕਹਿੰਦੇ ਮੈਨੂੰ ਆਪਣੇ ਆਪ 'ਤੇ ਮਾਣ ਹੋ ਰਿਹਾ ਵੀ ਮੇਰਾ ਪੁੱਤ ਅਸੀਂ ਇੰਨੀ ਵਧੀਆ ਗੱਡੀ 'ਚ ਬੈਠੇ ਚੱਲੇ ਹਾਂ ਗਾਉਣ। ਮੈਂ ਇੱਕ ਕਹਿੰਦੇ ਸੁਪਨਾ ਸੋਚਦਾ ਹੁੰਦਾ ਸੀਗਾ ਵੀ ਮੈਂ ਯਾਰ ਵੀ ਸਾਨੂੰ ਵੀ ਕੋਈ ਪੁੱਛੂਗਾ, ਅਤੇ ਅਸੀਂ ਚਲੋ ਜੀ ਚੰਡੀਗੜ੍ਹ ਪ੍ਰੋਗਰਾਮ 'ਤੇ ਚਲੇ ਗਏ ਜੀ। ਜਾਣ ਤੋਂ ਬਾਅਦ ਜਦੋਂ ਨਾ ਜੀ ਮੇਰੀ ਸਟੇਜ 'ਤੇ ਐਂਟਰੀ ਹੋਈ, ਜਦੋਂ ਮੇਰੇ ਬਾਪੂ ਦੀ ਅੱਖ ਚੱਕ ਪਈ ਨਾ, ਉਹਦੀ ਅੱਖ 'ਚ ਪਾਣੀ ਆ ਰਿਹਾ ਸੀ, ਤਾਂ ਫਿਰ ਉੱਥੇ ਜਾ ਕੇ ਮੈਨੂੰ ਲੱਗਿਆ ਵੀ ਯਾਰ ਕੁਛ ਹੱਦ ਤੱਕ ਆਪਣਾ ਸੁਪਨਾ ਸਾਕਾਰ ਹੋ ਗਿਆ। ਵੱਡੀ ਗੱਲ ਮਾਪਿਆਂ ਦੀ ਰਿਸਪੈਕਟ ਅਤੇ ਮਾਪਿਆਂ ਦੀਆਂ ਇਛਾਵਾਂ ਪੂਰੀਆਂ ਕਰਨੀਆਂ, ਉਹ ਬੰਦੇ ਦਾ ਸਭ ਤੋਂ ਵੱਡਾ ਧਰਮ ਆ।
ਅਤੇ ਬਸ ਆਪਾਂ ਮਾਪਿਆਂ ਲਈ ਜ਼ਿੰਦਗੀ ਲਾਈ ਹੋਈ ਹੈ। ਉਹਨਾਂ ਦਾ ਸੁਪਨਾ ਸੀਗਾ ਵੀ ਮੈਂ ਮਿਊਜ਼ਿਕ ਲਾਈਨ ਦੇ ਵਿੱਚ ਆਵਾਂ, ਮੇਰੇ ਡੈਡੀ ਦਾ, ਮੇਰੇ ਦਾਦਾ ਜੀ ਦਾ, ਜਿੰਨੇ ਕਿ ਇੱਕ ਮੇਰੇ ਤਾਇਆ ਜੀ ਨੇ ਇੱਥੋਂ ਲੁਧਿਆਣੇ ਦੇ ਸ਼ਮਸ਼ਾਦ ਅਲੀ ਜੀ, ਉਹਨਾਂ ਦਾ ਬਹੁਤ ਮੈਨੂੰ ਲੈ ਕੇ ਉਹ ਬਹੁਤ ਉਹਨਾਂ ਦੀ ਸਪੋਰਟ ਬਹੁਤ ਕੀਤੀ ਉਹਨਾਂ ਨੇ ਮੈਨੂੰ ਵੀ ਦਿਲਸ਼ਾਦ ਤੋਂ ਮਿਊਜ਼ਿਕ ਲਾਈਨ 'ਚ ਆ, ਤਾਂ ਕਰਕੇ ਸਾਰੀਆਂ ਵੱਡਿਆਂ ਦੀਆਂ ਮਿਹਰਬਾਨੀਆਂ ਜੋ ਇੱਥੇ ਬੈਠੇ ਆ। ਬਚਪਨ ਤੋਂ ਮਿਊਜ਼ਿਕ ਦਾ ਤਾਂ ਸ਼ੌਂਕ ਰਹੀ ਆ ਤੁਹਾਨੂੰ, ਅਤੇ ਉਸ ਦੇ ਨਾਲ ਨਾਲ ਕੀ ਸ਼ੌਂਕ ਰੱਖਦੇ ਸੀ ਅਤੇ ਹੁਣ ਕਿਵੇਂ ਚੇਂਜ ਹੋਏ ਨੇ, ਹੁਣ ਕੀ ਸ਼ੌਂਕ ਹੋ ਗਏ ਨੇ? ਭਾਅ ਜੀ ਬਚਪਨ 'ਚ ਮੈਨੂੰ ਸ਼ੌਂਕ ਖੇਡਣ ਦਾ, ਪਹਿਲਾਂ ਤਾਂ ਮੈਨੂੰ ਖੇਡਣ ਦਾ, ਕ੍ਰਿਕਟ ਖੇਡਣ ਦਾ ਬਹੁਤ ਸ਼ੌਂਕ ਸੀਗਾ। ਉਦੋਂ ਬਾਅਦ ਜਦੋਂ ਤੋਂ ਮਤਲਬ ਕਿ ਜ਼ਿਆਦਾਤਰ ਮੈਨੂੰ ਮਿਊਜ਼ਿਕ ਦਾ ਹੀ ਸੀ, ਕ੍ਰਿਕਟ ਇੱਕ ਸਾਈਡ 'ਤੇ ਸੀਗਾ, ਅਤੇ ਉਸ ਤੋਂ ਬਾਅਦ ਜਦੋਂ ਮਿਊਜ਼ਿਕ ਵਾਲੇ ਲਾਈਨ 'ਚ ਜ਼ਿਆਦਾ ਮੈਂ ਸਿੱਖਣ ਲੱਗ ਗਿਆ, ਫਿਰ ਇੱਕ ਇਸੇ ਪਾਸੇ ਹੀ ਸਭ ਕੁਛ, ਉਹ ਜਿੱਦਾਂ ਕਹਿੰਦਾ ਅਸਾਂ ਤੇਰੇ ਨਾਮੇ ਲਾਈ ਸਾਰਾ ਜੱਗ ਛੱਡਿਆ, ਫਿਰ ਜਿੱਦਣ ਦੀ ਇਹਦੇ ਨਾਲ ਲੱਗੀ ਉਦਣ ਦਾ ਸਭ ਕੁਛ ਛੱਡਤਾ ਮੈਂ। ਨਾ ਹੁਣ ਕਿਤੇ ਠੀਕ ਆ ਜਿੰਮ ਵਗੈਰਾ ਜਾਂਦੇ ਹਾਂ ਉਹ ਗੱਲ ਵੱਖਰੀ ਹੈ, ਪਰ ਕੋਈ ਗੇਮ ਗੁੰਮ ਕੁਛ ਨਹੀਂ ਕਰਦੇ, ਬਸ ਇਹਦੇ ਨਾਲ ਲਾਈ ਹੋਈ ਹੈ, ਮਿਊਜ਼ਿਕ ਨਾਲ ਹੀ ਇਹਦੇ 'ਚ ਹੀ ਜਿਣਾ, ਇਹਦੇ 'ਚ ਹੀ ਮਰ ਜਾਣਾ। ਤਾਂ ਹੁਣ ਕੋਈ ਸੌਂਗ ਹੋ ਜਾਏ ਤੁਹਾਡਾ? ਜ਼ਰੂਰ ਜੀ, ਇੱਕ ਸਾਡਾ ਬੀਟ ਸੌਂਗ ਆਇਆ ਸੀ ਪਿੱਛੇ ਜੇ, ਅਤੇ ਉਹ ਮੈਂ ਅਸੀਂ ਕੀਤਾ ਆਪਦੇ ਸਟੂਡੀਓ 'ਚ, ਮਿਊਜ਼ਿਕ ਸ਼ੇਖ ਬਾਈ ਬਿੱਕੀ ਸਿੱਧੂ ਹੋਣੀ, ਨੂਰ ਸ਼ੇਰ ਗੱਲ ਹੋਣੀ, ਅਸੀਂ ਆਪ ਖੁਦ ਕੀਤਾ ਮਿਊਜ਼ਿਕ, ਤੁਹਾਡੀ ਨਜ਼ਰ ਕਰਨ ਲੱਗਾ। ਹੋ ਤੜਕੇ ਦੇ ਪੀ ਜਾਂਦੇ ਚਾਹ ਵਲੀਏ, ਆ ਸੁੱਖ ਨਾਲ ਆਇਆ ਵਿਆਹ ਵਲੀਏ, ਸਾਲੇ ਦੇ ਵਿਆਹ ਦਾ ਬੜਾ ਚਾਹ ਵਲੀਏ, ਆ ਹੁਣ ਨੂੰ ਤਾਂ ਪਾਇਆ ਹੁੰਦਾ ਗਾਹ ਵਲੀਏ, ਦਿਨ ਖੜਾ ਕਰੀ ਜਾਂਦੇ ਆ ਉਹ ਕਾਤੋਂ ਮੇਰੇ ਸਾਲੇ ਨਹੀਂ, ਕਦੇ ਕਦੇ ਉੱਠਦੇ ਆ ਬਿਨਾਂ ਟਾਈਮ ਤੋਂ ਕੀੜੇ ਦਾਰੂ ਵਾਲੇ ਨਹੀਂ। ਇਹ ਸਾਡਾ ਬੀਟ ਸੌਂਗ ਸੀਗਾ ਇੱਕ ਵਿਆਹਾਂ ਦੇ ਲਈ, ਮੇਰੇ ਭਰਾ ਨੇ ਲਿਖਿਆ ਮੱਖਣ ਬਾਈ ਨੇ, ਸੋ ਉਹ ਕਹਿੰਦੇ ਵੀ ਗਾਣਾ ਕਰਿਓ ਜੀ, ਕਰਿਆ ਆਪਾਂ, ਤੁਹਾਡੀ ਨਜ਼ਰ ਕੀਤਾ। ਜਦੋਂ ਵਿਆਹਾਂ 'ਚ ਜਾਂਦੇ ਹੋ ਤਾਂ ਇੱਦਾਂ ਦਾ ਮਾਹੌਲ ਅਕਸਰ ਬਣ ਜਾਂਦਾ, ਖਾਣ ਪੀਣ ਵਾਲੇ ਬੰਦੇ ਦੇਖਦੇ ਨੇ। ਦੇਖੋ ਭਾਅ ਜੀ, ਖਾਣ ਪੀਣ ਵਾਲੇ ਹੁੰਦੇ ਮਿਲਦੇ ਬਹੁਤ ਨੇ, ਮੈਂ ਕੋਈ ਨਾਲ ਕੋਈ ਡਰਿੰਕ ਕਰਦਾ, ਕੋਈ ਨਸ਼ਾ ਨਹੀਂ ਕਰਦਾ ਮੈਂ, ਅਤੇ ਠੀਕ ਆ, ਅਸੀਂ ਸਾਡਾ ਕੰਮ ਗਾਉਣਾ, ਸਾਹਮਣੇ ਵਾਲੇ ਬੰਦੇ ਨੂੰ ਇੰਟਰਟੇਨ ਕਰਨਾ, ਹੈ ਨਾ, ਉਹ ਅਸੀਂ ਆਪਣਾ ਕੰਮ ਕਰੀਦਾ, ਇਸੇ ਕਾਸੇ ਦੀ ਪੈਸੇ ਲੈਣੇ ਆ, ਇਹ ਕੰਮ ਕਰੀਦਾ, ਪਰ ਖਾਣ ਪੀਣ ਤੋਂ ਦੂਰ ਆ। ਅਤੇ ਉੱਦਾਂ ਸਾਡੇ ਸੱਜਣ ਦੋਸਤ ਜਿੰਨੇ ਵੀ ਭਰਾ ਨੇ, ਜਿੱਦਾਂ ਮੇਰਾ ਭਰਾ ਲੁਧਿਆਣੇ ਤੋਂ ਆ ਗੁਰਜੋਤ ਮੱਲੀ, ਸਾਰੀਆਂ ਅਸੀਂ ਪਾਰਟੀਆਂ ਬਹਿੰਦੇ ਹਾਂ, ਘੁੰਮਦੇ ਫਿਰਦੇ ਹਾਂ, ਕਿਤੇ ਜਾਂਦੇ ਹਾਂ, ਹੈ ਨਾ, ਸੋ ਉਹ ਇੱਕ ਅਲੱਗ ਮੈਟਰ ਹੈਗਾ। ਵਿਆਹਾਂ 'ਤੇ ਸਿਰਫ ਅਸੀਂ ਇੱਕ ਅਗਲੇ ਨੂੰ ਇੰਟਰਟੇਨ ਕਰਨ ਜਾਂਦੇ ਹਾਂ, ਇਹ ਸਾਡੀ ਲਾਈਫ ਦਾ ਥੀਮ ਆ। ਲੋਕਡਾਊਨ ਆ 2020 ਦੇ ਵਿੱਚ ਵੀ ਲੱਗਿਆ ਅਤੇ ਹੁਣ 21 ਦੇ ਵਿੱਚ ਵੀ ਲੱਗਿਆ, ਲੋਕਡਾਊਨ 'ਚ ਸਮਾਂ ਕਿਸ ਤਰ੍ਹਾਂ ਬਤੀਤ ਕਰਿਆ? ਸਾਰੇ ਕਲਾਕਾਰ ਕਹਿ ਲਓ ਜਾਂ ਆਰਟਿਸਟ ਸੀ ਜਾਂ ਬਹੁਤ ਹੋਰ ਲੋਕ ਸੀ ਜਿਹੜੇ ਵਿਹਲੇ ਕਰ ਦਿੱਤੇ ਸੀ ਇਸਨੇ। ਲੋਕਡਾਊਨ 'ਚ ਭਾਅ ਜੀ ਸਾਡੀ ਨਾ, ਮੇਰੇ ਬਾਪੂ ਜੀ ਦੇ ਨਾਮ 'ਤੇ ਮੈਂ ਪਹਿਲਾਂ ਵੀ ਦੱਸਿਆ, ਸਾਡੀ ਅਕੈਡਮੀ ਆ ਸ਼ੇਰਪੁਰ 'ਚ, ਸੀਤਲ ਮਿਊਜ਼ਿਕ ਅਕੈਡਮੀ, ਸੋ ਲੋਕਡਾਊਨ 'ਚ ਅਸੀਂ ਸਿਰਫ ਰਿਆਜ਼ ਹੀ ਕੀਤਾ, ਹੋਰ ਕੁਛ ਨਹੀਂ ਕੀਤਾ, ਅਤੇ ਸਾਡੀ ਅਕੈਡਮੀ 'ਚ ਕਾਫੀ ਸਟੂਡੈਂਟਸ ਵਗੈਰਾ ਆਉਂਦੇ ਨੇ, ਉੱਥੇ ਟੀਚਰਸ ਵਗੈਰਾ ਵੀ ਨੇ, ਸੋ ਅਸੀਂ ਵੀ ਜਾ ਕੇ ਜਦੋਂ ਹੁਣ ਅਸੀਂ ਘਰ ਫ੍ਰੀ ਹਾਂ, ਟਾਈਮ ਤਾਂ ਨਿਕਲਦਾ ਨੇ, ਅਸੀਂ ਵੀ ਜਾ ਕੇ ਬੈਠਦੇ ਰਹੇ ਉੱਥੇ, ਸੋ ਬੜੇ ਮਜ਼ੇ ਕੀਤੇ ਨੇ ਲੋਕਡਾਊਨ 'ਚ। ਕੋਈ ਅੱਲਾ ਦਾ ਸ਼ੁਕਰ ਆ, ਸਭ ਕੁਛ ਦਿੱਤਾ ਉਹਨੇ, ਹੈ ਨਾ, ਇੰਨੀ ਕੁ ਔਕਾਤ ਉਹਨੇ ਕਰ ਦਿੱਤੀ ਆ ਵੀ ਕਿ ਅਸੀਂ ਬਹਿ ਕੇ ਲੋਕਡਾਊਨ 'ਚ ਆਪਣਾ ਰਿਆਜ਼ ਕਰ ਸਕਦੇ ਹਾਂ, ਆਨੰਦ ਮਾਣ ਸਕਦੇ ਹਾਂ, ਇੱਦਾਂ ਅਸੀਂ ਟਾਈਮ ਬਤੀਤ ਕੀਤਾ। ਤਾਂ ਹੁਣ ਫਿਰ ਅੱਗੇ ਕਿਹੜੇ ਪ੍ਰੋਜੈਕਟ ਲਿਆ ਰਹੇ ਹੋ? ਰਿਆਜ਼ ਤਾਂ ਤੁਸੀਂ ਬਹੁਤ ਲਾ ਲਓ ਵੀ ਸਾਲ ਡੇਢ ਸਾਲ ਹੋ ਗਿਆ ਲੋਕਡਾਊਨ ਤੋਂ ਬਾਅਦ, 'ਚ ਸ਼ੋਅ ਵੀ ਬੰਦ ਸੀ, ਹਾਲੇ ਹੁਣ ਇਨ ਫਿਊਚਰ ਉਮੀਦ ਆ ਵੀ ਹੁਣ ਸਟਾਰਟ ਹੋ ਜਾਣਗੇ ਅੱਗੇ ਜੁਲਾਈ ਤੋਂ, ਮਾਹੌਲ ਸਹੀ ਹੋ ਜਾਊਗਾ। ਤਾਂ ਹੁਣ ਕਿਹੜੇ ਪ੍ਰੋਜੈਕਟ ਲਿਆ ਰਹੇ ਹੋ, ਕਿਹੜੇ ਸੌਂਗ ਲਿਆ ਰਹੇ ਹੋ ਆਉਣ ਵਾਲੇ ਸਮੇਂ 'ਚ? ਆਉਣ ਵਾਲੇ ਸਮੇਂ 'ਚ ਸਾਡੇ ਗਾਣੇ, ਇੱਕ ਨਵਾਂ ਯਾਰ ਗਾਣਾ ਉਹ ਰੈਡੀ ਪਿਆ ਵਾ, ਉਸ ਤੋਂ ਬਾਅਦ ਗਾਣਾ ਇੱਕ ਹੋਰ ਪਿਆ ਨਬਜ਼, ਅਤੇ ਕਾਫੀ ਗਾਣੇ, ਇੱਕ ਦੋ ਗਾਣੇ ਹੋਰ ਬਣਾਏ ਪਏ ਨੇ, ਜਿੱਦਾਂ ਇੱਕ ਗਾਣਾ ਆ ਰਿਹਾ ਸਾਡਾ ਭੀੜ ਆਪਣੀ ਕਹਾਣੀ, ਕਾਫੀ ਇੱਕ ਕੈਸਟ ਦੀ ਤਰ੍ਹਾਂ ਤਿਆਰ ਕੀਤੇ ਹੋਏ ਨੇ ਗਾਣੇ, ਬਸ ਹੁਣ ਥੋੜ੍ਹੇ ਟਾਈਮ ਤੱਕ ਆਪਾਂ ਛੱਡ ਦੇਣੇ ਆ, ਸਾਰਾ ਕੁਛ ਓਕੇ ਹੈਗਾ ਆ, ਇੱਕ ਦੋ ਦੀ ਵੀਡੀਓ ਸ਼ੂਟ ਰਹਿੰਦੇ ਨੇ ਉਹ ਕਰ ਦੇਣੇ ਆ, ਉਸ ਤੋਂ ਬਾਅਦ ਆਪਾਂ ਗਾਣੇ ਛੱਡ ਦੇਣੇ ਆ। ਜੇ ਚਾਹੋ ਤਾਂ ਦੋ ਬੋਲ ਸੁਣਾ ਸਕਦੇ ਹੋ, ਹੁੱਕ ਲਾਈਨ ਭਾਵੇਂ ਨਾ ਸੁਣਾਈਓ। ਜੀ ਜ਼ਰੂਰ ਸੁਣਾ ਦੇਣਾ। ਹੋ ਲਫਜ਼ਾਂ ਵਿੱਚ ਨਾ ਹੋਣਾ ਜ਼ਾਹਿਰ, ਜੋ ਸੀ ਕੀਤਾ ਪਿਆਰ ਤੈਨੂੰ, ਅੱਜ ਅੱਧ ਬਚਾਲੇ ਛੱਡ ਗਈ ਏ ਤੂੰ, ਆਉਂਦੀ ਤੇਰੀ ਯਾਦ ਮੈਨੂੰ, ਅੱਧ ਗਾਇਪ ਕੀਤਾ ਤੂੰ ਬੇਵਫਾ ਮੈਨੂੰ ਕਹਿ ਨਹੀਂ ਏ। ਹੁੱਕ ਲੈਣ ਕੈਸਟ 'ਚ ਸੁਣਿਓ, ਬਹੁਤ ਖੂਬ। ਉਮੀਦ ਕਰਾਂਗੇ ਕਿ ਜਲਦ ਰਿਲੀਜ਼ ਹੋਣ ਤੁਹਾਡੇ ਗੀਤ, ਅਤੇ ਹੁਣ ਇੰਟਰਵਿਊ ਨੂੰ ਇੱਥੇ ਬਾਇੰਡ ਅਪ ਕਰਾਂਗਾ। ਮੈਂ ਚਾਹਾਂਗਾ ਕਿ ਐਂਡ 'ਤੇ ਤੁਸੀਂ ਵੀਅਰਸ ਨੂੰ ਕੁਛ ਕਹਿਣਾ ਚਾਹੋ, ਆਪਣਾ ਸੁਝਾਅ ਦੇਣਾ ਚਾਹੋ। ਮੈਂ ਸਭ ਨੂੰ ਇੱਕ ਸੁਝਾਅ ਦੇ ਦਿੰਦਾ, ਜਿੰਨੀ ਵੀ ਸਾਡੀ ਯੰਗ ਜਨਰੇਸ਼ਨ ਆ, ਇੱਕ ਤਾਂ ਨਸ਼ਿਆਂ ਤੋਂ ਦੂਰ ਰਹੋ, ਦੂਜਾ ਇੱਕ ਮਿਹਨਤ ਕਰਕੇ ਖਾਓ। ਮਿਹਨਤ ਜਿਹੜੀ ਕੋਈ ਵੀ ਕੰਮ ਆ, ਕਿਸੇ ਕੰਮ ਨੂੰ ਲੈ ਕੇ ਸੰਘਰਸ਼ ਕੀਤਾ ਹੋਇਆ, ਉਹ ਜ਼ਿੰਦਗੀ 'ਚ ਅੱਗੇ ਕੰਮ ਆਉਂਦਾ। ਇੱਕ ਕਿਸੇ ਦਾ ਹੱਕ ਖਾਓ ਨਾ, ਆਪਣਾ ਛੱਡੋ ਨਾ।
ये चीज़ों पर गौर करो। बाकी असी मैं कौन हूं गा किसी मेरी कोई औकात नहीं आ, मैं किसी ने कोई सलाह देव, ठीक है। ये मेरे दिल के विचार से जो मैं तुहाडे सामने पेश किए, कोई उच्चा बोल बोले हो तो खेमा का जाचगा, माफ़ करो। बहुत बहुत धन्यवाद दिलशाह सर इंटरव्यू लिए समा देने, अपने कीमती समय चो समा कटने। नहीं नहीं यह जी कोई गल नहीं, आप सब सब जिन्हें भी म्यूजिक लाइन से जुड़े हुए हैं सब आप भरा वा, कोई किसी तो आप बाहर नहीं है, कोई ना अपने जी कोई एम ए की गल हैगी भी आप कोई मैं किसी को मिलना नहीं है ज इदा की कोई कोई प्रॉब्लम नहीं है, सारे आप भरा। थोड़ा शुक्रिया जिनी थोड़ी सारी टीम पहुँची इतने, सब का मैं शुक्रगुजार हाँ। सो दर्शको ऐसी दिलशाद खान जिन्हां दे तुसी गीत भी सुनाए ते उन्हां दी लाइफ बारे भी जर्नी बारे भी जानिया कि किस तरह उन्होंने इस तरह मुकाम हासिल किया बरनाले दे एक छोटे जिहे पिंड तों चंडीगढ़ तक पहुँचे। तो होर तुहानूं अजिहियां शख्सियतां नाल रूबरू करवाते रहेंगे, अजिहियां कहानियां तुहाडे अगे पेश करते रहेंगे, तां तक लई तुसी वेखदे रहो किंग्स मीडिया पंजाबी।